ਹਲੇ ਜੇ ਫੁੱਲਾਂ ਨੇ ਨਾ ਦੂਜਿਆਂ ਨੇ ਵੀ ਟੌਹ ਲਾ ਰੱਖੀ ਹੈ ਤੋੜ ਤੋੜ ਦਿੱਤਾ ਮੁੱਢੇ ਜੇ ਨਹੀਂ ਕਿੰਨੇ ਸੋਹਣੇ ਲੱਗਣ ਤੁਹਾਨੂੰ ਕਿ ਮਿੱਚੀ ਪੱਤੇ ਜੇ ਮੱਚੀ ਜਾਂਦੇ ਨੇ ਕੀ ਇਕੱਲੀ ਬੋਲੀ ਜਾਣੀ ਹੈ ਉਹ ਇਕੱਲੀ ਨਹੀਂ ਬੋਲੀ ਜਾਂਦੀ ਮੈਂ ਕਿਹਾ ਗਲਿਆਂ ਜੇ ਨੇ ਨਾ ਫੁੱਲਾਂ ਦੀ ਵੀ ਟੌਹ ਚਿਗਾਰ ਰੱਖੀ ਹੈ ਜੀ ਉਹ ਛੱਡ ਪਰੇ ਯਾਰ ਇਹ ਤਾਂ ਵਿਹਲੇ ਵਾਲੇ ਕੰਮ ਹੈ ਮੇਰੀ ਗੱਲ ਸੁਣ ਤੂੰ ਬਹਿ ਕੇ ਹਾਂਜੀ मैं तेन ए कहता बंटू दो दिन हो गए ना तो घरे आया ना मैं खेत लेके गया ना ही उन्हें मेरा फोन चके लै कादी खातर ता फोन चके कादी खातर ओ घरे आवे उन्हें पता भी मेरी चोरी फड़ी गई मैं शराब बेचता सी ओए अमन ए गल नहीं हैगी बंटू दारू नहीं कड़ता सी तेनू मैं पहला भी कहा है वह तो होर ही कोई गल आप दिल से लेके बह गया एवं नहीं दिल से लेके बह गया भला फिर दारू आ कितों गई जी वह कड़ता नहीं कोई ये तेनू नहीं पता ये लोगों कार्यस्थानियां होंगे ने की पता है, कौन कर गया यह जी गल चल कोई गल नहीं फिर तुम तो यह गल कही जाने पर सारे पिंड च गल उड़ी पई हैगी जिदी आप जमीन नहीं ठेके तो लेती चरणजीत की उदे वह आके गई सी मैं तो थोनू ता नहीं दसिया मैं तुम कि मेरी गलते यकीन करना गा वह कहती आटे ना पड़ेथन थोनू लग जू चक्के अगला बिच ही थोनू लै जू अगला कहू दो ब्लैक करते ने चल उन्होंने तो की पता इन गलों का उन्होंने घर वो परले पासे रह गया अपना कि दूर है मेरी गल सुन मैं तो तेन ए कहना आप जाए जी बंटू को मेरा तो नहीं जी करता आप करना जो अगला आप नहीं आया है की गल आप कहों जावे वो चल कई बार बंदे दिल से बोझ हों आप जाके कह दें चलो तुम कहने तो मैं वग जानी हाँ हूं तो नहीं मेरा जी करता सारे पिंड थोनू नहीं पता आथनी आ गई सी उदे परले पिंड जे घर उन्होंने जाके अपने चरणजीत का ਉਹ ਚੱਲ ਗੱਲ ਤਾਂ ਲੋਕ ਉਹੀ ਬਣਾ ਲੈਂਦੇ ਹੁੰਦੇ ਨੇ ਆਪਾਂ ਉਹਨਾਂ ਗੱਲਾਂ ਤੋਂ ਕੀ ਲੈਣਾ ਆ ਜਾ ਆਪਾਂ ਉਹਨਾਂ ਦੇ ਘਰੇ ਚੱਲ ਕੇ ਆਉਨੇ ਆ ਚੱਲ ਚੱਲੇ ਹੁਣੇ ਫਿਰ ਆ ਗੱਲ ਸੁਣਿਓ ਜੀ ਬਾਈ ਵਰਗੇ ਆਈ ਜਾਂਦੇ ਨੇ ਆ ਜਾ ਬਾਈ ਉਹ ਕੀ ਹਾਲ ਹੈ ਹੋਰ ਠੀਕ ਹੈ ਹੋਰ ਕਿਵੇਂ ਭਾੜੇ ਠੀਕ ਹਾਲ ਤਾਂ ਮਾੜੀ ਹੈ ਬਾਈ ਕੀ ਗੱਲ ਹੋ ਗਈ ਉਹ ਹੋਣਾ ਕੀ ਹੈ ਬਾਈ ਮੈਂ ਤਾਂ ਉਹਦੇ ਦਾ ਬਿਮਾਰ ਹੋਇਆ ਪਿਆ ਘਰੋਂ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਹੈਗਾ ਮੇਰਾ ਤਾਂ ਜਮਾ ਵੀ ਉਹ ਇੰਨੀ ਟੈਨਸ਼ਨ ਲੈਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ ਤੂੰ ਫਿਕਰ ਕਿਉਂ ਕਰਦਾ ਹੈ ਇਹ ਸਾਰਾ ਪਤਾ ਲੱਗ ਜਾਂਦਾ ਹੁੰਦਾ ਕਿਹਨੇ ਕੀਤਾ ਇਹ ਜੀ ਗੱਲ ਕਰਨ ਨੂੰ ਤਾਂ ਕੀ ਆ ਹਨਾ ਭੈਣੇ ਉਹੀ ਗੱਲ ਆ ਫਿਰ ਜਿਹੜੇ ਕਹਿੰਦੇ ਜਿਹੜੀ ਥਾਲੀ 'ਚ ਖਾਂਦੇ ਨੇ ਉਹੀ ਥਾਲੀ 'ਚ ਛੇਦ ਕਰਦੇ ਨੇ ਅਗਲੇ ਇਹ ਤਾਂ ਗੱਲ ਹੈਗੀ ਆ ਜੀ ਹੁਣ ਕੀ ਪਤਾ ਭਾਈ ਜਿਹਦਾ ਬੇੜਾ ਬੈਠਾ ਗਾ ਕੋਈ ਨਹੀਂ ਹੌਲੀ ਹੌਲੀ ਸਭ ਗੱਲਾਂ ਦਾ ਪਤਾ ਲੱਗ ਜਾਂਦਾ ਹੁੰਦਾ ਇਹ ਗੁੱਝੀਆਂ ਗੱਲਾਂ ਰਹਿੰਦੀਆਂ ਨਹੀਂ ਹੁੰਦੀਆਂ ਹੈਗੀਆਂ ਜਿਹੜਾ ਕੋਈ ਕਰਦਾ ਬਈ ਮੈਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਕੀਤਾ ਹੈਗਾ ਦੱਸ ਮੇਰਾ ਇੰਨਾ ਮਾੜਾ ਕਰੀ ਜਾਂਦੇ ਓਏ ਮੈਨੂੰ ਤਾਂ 2 ਦਿਨ ਹੋ ਗਏ ਸੋਚਦੇ ਨੂੰ ਮੈਂ ਕਿਹਾ ਨਾ ਪਤੰਦਰ ਖੇਤ ਗੱਡੀ ਨੂੰ ਗਿਆ ਨਾ ਮੇਰੇ ਕੋਲ ਆਇਆ ਨਾ ਹੀ ਤੂੰ ਮੇਰਾ ਫੋਨ ਚੱਕਿਆ ਓ ਬਈ ਮੈਂ ਕੀ ਦੱਸ ਹੁਣ ਕੀ ਫੋਨ ਚੱਕਾ ਤੇ ਕੀ ਖੇਤ ਜਾਵਾਂ ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਾਂ ਵੀ ਮੇਰਾ ਤਾਂ ਨਾ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ ਬਸ਼ਰਮੀ ਆਉਂਦੀ ਹੈ ਮੈਨੂੰ ਤਾਂ ਓ ਤੂੰ ਕਿਹੜਾ ਕੋਈ ਪਾਪ ਕੀਤਾ ਘਰੋਂ ਨਾ ਨਿਕਲਣ ਵਾਲੀ ਤਾਂ ਇਹੋ ਜੀ ਕੋਈ ਗੱਲ ਹੀ ਨਹੀਂ ਹੈਗੀ ਆਪਾਂ ਕਿਹੜਾ ਕੋਈ ਪਾਪੀ ਸੀਗੇ ਜਿਹੜੀ ਕੋਈ ਗੱਲ ਹੈਗੀ ਆਪੀ ਹੌਲੀ ਹੌਲੀ ਠੰਡੀ ਹੋ ਜਾਂਦੀ ਹੁੰਦੀ ਹੈ ਕੋਈ ਗੱਲ ਨਹੀਂ ਆਪਦਾ ਕੰਮ ਤਾਂ ਕਰਨਾ ਹੀ ਹੈ ਸਹੀ ਕਹਿੰਦੀ ਹੈ ਤੇਰੀ ਭਰਜਾਈ ਜਿੰਨਾ ਲੋਕੇ ਬੈਠੇਗਾ ਉਹਨਾਂ ਲੋਕ ਸ਼ੱਕ ਕਰਨਗੇ ਸਗਾਂ ਜਦੋਂ ਆਪਾਂ ਮਾੜਾ ਕੋਈ ਕੰਮ ਕੀਤਾ ਨਹੀਂ ਫਿਰ ਲੁਕਣਾ ਕਾਦੇ ਵਾਸਤੇ ਕਿਸੇ ਤੋਂ ਉਹ ਬਾਈ ਮੇਰਾ ਤਾਂ ਨਾ ਦਿਮਾਗ ਖਰਾਬ ਹੋਇਆ ਪਿਆ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਘਰੇ ਕੋਈ ਆਉਂਦਾ ਨਹੀਂ ਕੋਈ ਜਾਂਦਾ ਨਹੀਂ ਦਾਰੂ ਧਰ ਕਿਹੜਾ ਗਿਆ ਚਲ ਕੋਈ ਗੱਲ ਨਹੀਂ ਇਹਨਾਂ ਗੱਲਾਂ ਦਾ ਵੀ ਪਤਾ ਲੱਗ ਜੂਗਾ ਠੀਕ ਹੈ ਜੇ ਤੂੰ ਐ ਲੁਕੇ ਬੈਠੇਗਾ ਤਾਂ ਤੂੰ ਮੱਲੋ ਮੱਲੀ ਲੋਕਾਂ ਸਾਹਮਣੇ ਚੋਰ ਵੱਜੇਗਾ ਵੀ ਖਣੀ ਭਾਈ ਉਹ ਵੇਚਦੇ ਸੀ ਤਾਂ ਨਹੀਂ ਇਹ ਨਿਕਲਦਾ ਘਰੋਂ ਹੋਰ ਸਿਆਣਾ ਬਣ ਚੱਲ ਆਪਾਂ ਖੇਤ ਨੂੰ ਚੱਲੀਏ ਸਹੀ ਗੱਲ ਹੈ ਕੰਮ ਕਰੇ ਬਿਨਾ ਨਹੀਂ ਸਰਦਾ ਆਪਦੀ ਖੇਤੀ ਸਾਂਭ ਲੋ ਇਹ ਤੇਰਾ ਵੀਰਾ ਕਹਿੰਦਾ ਮੇਰੇ ਨਾਲ ਤਾਂ ਚੱਲ 2 ਦਿਨ ਹੋ ਗਏ ਨਾ ਖੇਤ ਆਇਆ ਨਾ ਮੇਰਾ ਫੋਨ ਚੱਕਦਾ ਕਾਨੂੰ ਭੈਣੇ ਉਦੋਂ ਦੇ ਬਿਮਾਰ ਹੋਏ ਪਏ ਨੇ ਗਲਾ ਵੀ ਖਰਾਬ ਹੋ ਜਾਂਦਾ ਟੈਨਸ਼ਨ ਲੈ ਲੈ ਕੇ ਪਏ ਨੇਗੇ ਕੋਈ ਨਹੀਂ ਫੇ ਟੈਨਸ਼ਨਾਂ ਨਹੀਂ ਇੰਨੀਆਂ ਲਈਆਂ ਹੁੰਦੀਆਂ ਮਰਨਾ ਤਾਂ ਨਹੀਂ ਹੈਗਾਗਾ ਬੰਦਿਆਂ ਨਾਲ ਹੀ ਹੁੰਦੀਆਂ ਨੇ ਜੇ ਕੋਈ ਗੱਲਾਂ ਨੇ ਕੋਈ ਗੱਲ ਨਹੀਂ ਉਹ ਬਾਈ ਮੇਰਾ ਤਾਂ ਨਾ ਖੇਤ ਜਾਣ ਨੂੰ ਜੀ ਨਹੀਂ ਕਰਦਾ ਹੈਗਾ ਰਾਹ 'ਚ ਐਵੇਂ ਕਿਸੇ ਨੇ ਕੋਈ ਗੱਲ ਕਹਿਤੀ ਨਾ ਮੇਰਾ ਤਾਂ ਮਰਨ ਹੋ ਜਾਊਗਾ ਦੱਸ ਉਹ ਮਰਨ ਵਾਲੀ ਕਿਹੜੀ ਗੱਲ ਹੈ ਤੇਰੇ ਨਾਲ ਆ ਮੈਂ ਐਂ ਕਿਵੇਂ ਕੋਈ ਗੱਲ ਕਹਿ ਜੂਗਾ ਫਿਕਰ ਨਾ ਕਰ ਤੂੰ ਆ ਚੱਲ ਗਏ ਆਪਾਂ ਖੇਤ ਖੜਾ ਹੋ ਉਹ ਤਾਂ ਗੱਲ ਸਹੀ ਹੈ ਬਾਈ ਤੇਰਾ ਹੀ ਆਸਰਾ ਮੈਨੂੰ ਤਾਂ ਹੁਣ ਦੱਸ ਚੱਲ ਕੋਈ ਨਹੀਂ ਕੰਮ ਕਰ ਲੋ ਜਾ ਵਗ ਜਾ ਕੋਈ ਨਹੀਂ ਚੱਲ ਫਿਰ ਮੇਰੀ ਗੱਲ ਸੁਣ ਅਸੀਂ ਜਾਂਦੇ ਆ ਤੇ ਤੂੰ ਘਰੇ ਵਗ ਜੀ ਕੋਈ ਨਹੀਂ ਮੈਂ ਤਾਂ ਵਗ ਜੂਗੀ ਘਰੇ ਕੋਈ ਗੱਲ ਨਹੀਂ ਚੰਗਾ ਚੰਗਾ जिहड़े कल तक बेचारे एक तान के लंघदा सी अज उहनूं लोकां दे ताने मीणां दा डर लगदा लोकां दा किहड़ा मूंह फड़ लांगे होर भैणे इहदा तां उदण दा ही इन्ना ब्लड वधिया पिया पत्ता गोलियां दा खा गया ਤੁਹਾਡੇ ਸਾਹਮਣੇ ਦੇਖ ਲੈ ਤਾਂ ਆਵਾਜ਼ ਵੀ ਬਦਲੀ ਪਈ ਆ ਨਹੀਂ ਤੂੰ ਸ਼ੁਕਰ ਮਨਾ ਹਾਏ ਤਾਂ ਕੱਲੀ ਆਵਾਜ਼ ਬਦਲੀ ਆ ਜੇ ਕਿਤੇ ਪੁਲਿਸ ਦੇ ਡਿੱਕੇ ਚੜ ਜਾਂਦਾ ਤੇ ਪੁਲਿਸ ਤੋਰ ਬਦਲ ਦਿੰਦੀ ਇਹਦੀ ਨਹੀਂ ਉਹੀ ਭੈਣੇ ਲੋਕ ਤਾਂ ਇਹੀ ਭਾਲਦੇ ਨੇ ਅਸ ਤਾਂ ਕਿਸੇ ਕੰਜਰ ਦਾ ਕਦੇ ਮਾੜਾ ਵੀ ਨਹੀਂ ਕੀਤਾ ਭੈਣੇ ਮਾੜੇ ਕਰਨ ਦੀ ਤਾਂ ਪੁੱਛ ਹੀ ਨਾ ਅੱਜ ਕੱਲ ਤਾਂ ਨਾ ਨਾਲ ਰਹਿ ਕੇ ਤੇ ਸਾਰਾ ਦਿਨ ਚਤਰ ਚਲਾਕੀਆਂ ਨੇ ਲੋਕਾਂ ਕੋਲੇ ਇਹ ਤਾਂ ਤੇਰੀ ਗੱਲ ਸਹੀ ਆ ਚੱਲ ਕੋਈ ਨਹੀਂ ਤੂੰ ਬੈਠ ਮੈਂ ਚਾਹ ਦੀ ਕੁੱਟ ਬਣਾਉਣੀ ਆ ਚੱਲ ਚੰਗਾ ਬਣਾ ਲਿਆ
ਵਾਹਿਗੁਰੂ ਬਚਾਈ ਇਹੋ ਜਿਹੇ ਲੋਕਾਂ ਤੋਂ। ਲੈ ਦਿਲ ਦੀ ਗੱਲ ਅੱਜ ਆਕਰ ਜ਼ੁਬਾਨ ਤੇ ਆ ਹੀ ਗਈ, ਆਹੀ ਕੁਛ ਤਾਂ ਭਾਲਦੇ ਸੀ ਤੁਸੀਂ। ਆਪੀ ਮਿੱਤਰਾਂ ਦੇ ਸ਼ੌਂਕ ਆ, ਮੈਨੂੰ ਤਾਂ ਕੋਈ ਹੰਸਾਂ ਦੀ ਗੱਲ ਸੁਣਾ ਦਿਆ ਕਰੋ, 24 ਘੰਟੇ ਉਹਨੇ ਜੋੜੀ ਨਾ ਮੈਥੋਂ ਨੀ ਚਲੀ ਜਾਂਦੀ। ਓਏ ਹੁਣ ਕੀ ਗੱਲ ਸੁਣਾਦਾ ਹੰਸਾਂ ਦੀ, ਹੰਸ ਦਾ ਖੰਭ ਪੜ ਕੇ ਸਿਰ ਤੇ ਹੁਣ ਬਾਲੇ ਉੱਡੇ ਫਿਰਦੇ ਸੀਗੇ। ਸਹੀ ਗੱਲ ਆ, ਹੈ ਤਾਂ ਝਟਕੇ ਹੀ ਦਵਾਇਆ, ਕਿਤੇ ਕਰੰਟ ਲਾਇਆ ਹੁੰਦਾ ਨਾ ਭੁੱਜ ਕੇ ਥੱਲੇ ਡਿੱਗਦੇ। ਓਏ ਹੈ ਤਾਂ ਇੱਕ ਹੀ ਡਿੱਗ ਗਿਆ, ਜਦੋਂ ਦੂਜੇ ਦੀ ਵਾਰੀ ਆਈ ਨਾ ਫੇਰ ਦੇਖੀ ਤੜਫਦੇ ਉਹ। ਮੈਥੋਂ ਵੀ ਜਲਣਾ ਨੀ ਆਉਂਦਾ ਸੀ, ਚੱਕਵਾਂ ਸੂਟ ਪਾਉਂਦਾ ਸੋਨੇ ਦੇ ਕਾਂਟੇ, ਕਿਤੇ ਝੁੰਮ ਕੇ ਮੈਨੂੰ ਨਵੀਂ ਤੋਂ ਨਵੀਂ ਚੀਜ਼ ਦਿਖਾਉਣ ਲੱਗ ਗਿਆ ਸੀ, ਤੇ ਮੈਂ ਆਖਿਆ ਮੈਂ ਵੀ ਇਹਨਾਂ ਨੂੰ ਅੱਡ ਨਾ ਕਰਾਵਾਂ, ਮੈਨੂੰ ਗਗਨ ਕਿਹਨੇ ਕਹਿਣਾ। ਉਹ ਤੇਰੇ ਏਸੀ ਮਚੀ ਮੇਰੇ ਦਾ ਕੰਮ ਕਰਾਇਆ ਤੇ ਨਾਲੇ ਜਿਹੜੇ ਬੰਟੂ ਨੇ ਮੈਨੂੰ ਬੋਲਿਆ ਸੀ ਨਾ, ਉਹਦੇ ਕੀਤੇ ਦੀ ਸਜ਼ਾ ਤੁਹਾਨੂੰ ਭੁਗਤਣੀ ਪਊਗੀ। ਹਾਂ ਵੱਡੇ ਬਣੇ ਫਿਰਦੇ ਸੀ ਕਿ ਸਾਡਾ ਤਾਂ ਬਚਪਨ ਦਾ ਪਿਆਰਾ, ਸਾਡੀ ਜੋੜੀ ਨਹੀਂ ਟੁੱਟਦੀ, ਜੋੜੀ ਤਾਂ ਤੁਹਾਡੀ ਤਿਲਕੇ ਨਾਲ ਬਖਿਆੜਤੀ, ਜੋੜੀ ਨਹੀਂ ਟੁੱਟਦੀ। ਬਚਪਨ ਦੀਆਂ ਯਾਰੀਆਂ ਜੋੜੀਆਂ ਐਂ ਨਹੀਂ ਨਿਭਦੀਆਂ ਹੁੰਦੀਆਂ, ਸਮਝ ਗਏ ਨਾ, ਰੋਟੀ ਚਾਰ ਨਾਲ ਤੇ ਪੰਗੇ ਲੰਬੜਦਾਰ ਨਾਲ। ਸਹੀ ਗੱਲ ਆ, ਆਪਣੇ ਅਰਗੇ ਕਿਤੇ ਜੋੜੀਆਂ ਪੂਰ ਨਿਭਾਉਣ ਦਿੰਦੇ ਹੁੰਦੇ ਕਿਸੇ ਨੂੰ। ਚੱਲ ਇਹ ਗੱਲਾਂ ਛੱਡੋ, ਤੁਸੀਂ ਠੇਕੇ ਵਾਲੇ ਕੋਲ ਜਾਓ ਤੇ ਪੈਸੇ ਫੜ ਕੇ ਲਿਆਓ। ਉਹ ਮੈਂ ਗਿਆ ਸੀ ਘਰੇ, ਮਿਲਦੇ ਨਹੀਂ ਘਰੇ ਉਹ। ਅਕੇ ਮੈਂ ਘਰੇ ਗੇੜਾ ਮਾਰ ਕੇ ਆਇਆ, ਘਰੇ ਤਾਂ ਕੱਲੀਆਂ ਜਨਾਨੀਆਂ ਹੁੰਦੀਆਂ, ਵੀ ਦੱਸ ਤੂੰ ਜਨਾਨੀਆਂ ਕੋਲ ਕੀ ਠੱਕ ਭੋਰਦਾ ਫਿਰਦਾ, ਬੰਦਿਆਂ ਕੋਲੇ ਜਾ ਵੀ ਉਹ ਖੇਤ ਹੁੰਦੇ ਆ। ਓਏ ਲਾ ਦੇਣਾ ਤੇਰਾ ਲਾਂਭਾ, ਮੈਂ ਜਾਇਓ ਨਾ ਖੇਤ, ਜਾਇਓ ਨਾ ਕੋਲੇ। ਲਾਂਭਾ ਤਾਂ ਤੇਰੀ ਉਹਨਾਂ ਉਹਨੇ ਮੇਰਾ ਗਾ, ਮੈਂ ਇਹਨਾਂ ਕੋਲ ਗੇੜਾ ਮਾਰ ਕੇ ਆਉਣੀ, ਦੇਖਦੀ ਹਾਂ ਮੈਂ ਇਹਨਾਂ ਦਾ ਵੀ ਕਿੰਨਾ ਕੁ ਪਿਆਰ ਹੈਗਾ, ਕਿੰਨਾ ਕੁ ਨਹੀਂ, ਕਿੰਨੀ ਕੁ ਦਰਾੜ ਪੈਗੀ। ਓਏ ਕੀ ਹੋ ਗਿਆ ਹੁਣ, ਛੱਡ ਵੀ ਦੇ ਖਿਹੜਾ, ਕਿਉਂ ਸੋਚੀ ਜਾਂਦਾ ਯਾਰ ਇੰਨੀਆਂ ਗੱਲਾਂ। ਉਹ ਬਾਈ ਕੀ ਕਰਾਂ, ਇੱਕ ਤਾਂ 10 ਜਣੇ ਸਵਾਦ ਲੈਣ ਆ ਗਏ, ਕਦੋਂ ਕਦਾਂ ਵੇਚਦਾ ਸੀ, ਹੈ ਸਾਨੂੰ ਵੀ ਦੇ ਦਿਆ ਕਰਦਾ ਸੀ, ਮੈਂ ਤਾਂ ਆਉਂਦਾ ਹੀ ਨਹੀਂ ਸੀ ਖੇਤ, ਮੇਰਾ ਤਾਂ ਜੀ ਐਂ ਕਰੀ ਜਾਂਦਾ ਮੈਂ ਘਰੇ ਵਗ ਜਾਂ। ਆਹ ਖੜੀ ਹੈ ਜੋੜੀ, ਇਹਨਾਂ ਦਾ ਵੀ ਪੁੱਛ ਲਈਏ ਗੋਤ। ਉਹ ਜੀ ਤਾਂ ਲਾਉਣਾ ਪਊਗਾ, ਲੋਕਾਂ ਦੀ ਪਰਵਾਹ ਨਾ ਕਰ, ਨਾਲੇ ਜਿਹੜਾ ਤੈਨੂੰ ਕੁਛ ਕਹਿੰਦਾ ਨਾ ਮੈਨੂੰ ਦੱਸ, ਸਿਰ ਪਾੜਾ ਉਹਦਾ ਕਹੀ ਨਾਲ ਮੈਂ। ਕਿਉਂ ਸਿਰ ਪੱਟਣਾ, ਫਿਰ ਡੀ ਨੰਬਰਦਾਰ ਆਉਂਦਾ ਹਰ ਵਾਰੀ ਹੋਣਾ, ਸਿਰ ਪੱਟਣ ਨੂੰ ਫਿਰਦਾ ਤੂੰ, ਕਹਿੰਦਾ ਬੰਡੂ ਤੇਰਾ ਚਿੱਤ ਹੋਣਾ ਰਾਜੀ ਹੈ। ਉਹ ਨੰਬਰਦਾਰ ਜਾ ਸਮਝੀ, ਕਿਉਂ ਝੇਡਾਂ ਕਰਦੇ ਹੋ ਦੱਸ। ਉਹ ਮੈਂ ਝੇਡਾਂ ਨਹੀਂ ਕਰਦਾ, ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਪਰਵਾਹ ਨਾ ਕਰੀ ਮੇਰੇ ਹੁੰਦੇ, ਜੇ ਕੋਈ ਗੁੰਨੀ ਉੱਕੀ ਗੱਲਬਾਤ ਹੋ ਗਈ ਇੱਕ ਫੋਨ ਮਾਰ ਦੀ ਤੇਰੇ ਨਾਲ ਖੜਿਆ ਮੈਂ। ਉਹ ਤੁਹਾਡੀ ਗੱਲ ਵੀ ਸਹੀ ਆ, ਤੁਸੀਂ ਮੇਰੇ ਨਾਲ ਹੀ ਹੋ, ਪਰ ਮੈਨੂੰ ਤਾਂ ਇੱਕ ਹੀ ਝੋਰਾ ਵੱਢ ਵੱਢ ਖਾਈ ਜਾਂਦਾ ਵੀ ਸਾਲਾ ਕਿਹੜਾ ਧਰ ਗਿਆ ਦਾਰੂ ਘਰੇ। ਉਹ ਮੈਂ ਤੈਨੂੰ ਇੱਕ ਗੱਲ ਦੱਸਦਾ, ਕਰਕਾ ਭੇਤੀ ਲੰਕਾ ਢਾਏ, ਇਹ ਤੇਰੀ ਕਿਸੇ ਜਾਣ ਪਛਾਣੇ ਬੰਦੇ ਦਾ ਕੰਮ ਹੈ, ਜਿਹੜਾ ਬੰਦਾ ਤੇਰੇ ਕੋਈ ਬਾਹਲਾ ਘਰੇ ਆਉਂਦਾ ਜਾਂਦਾ ਨਾ, ਕੰਮ ਇਹ ਉਸੇ ਦਾ ਹੀ ਹੈ, ਬਾਕੀ ਭਾਈ ਤੂੰ ਆਪ ਸੋਚ ਲੈ ਵੀ ਕੌਣ ਆਉਂਦਾ ਕੌਣ ਨਹੀਂ ਜਾਂਦਾ। ਕਿਉਂ ਰਾਜ? ਉਹ ਸਹੀ ਗੱਲ ਹੈ ਨੰਬਰਦਾਰਾ, ਮੈਂ ਤਾਂ ਆਪ ਇਹਨੂੰ ਕਹੀ ਜਾਂਦਾ ਵੀ ਕਿਉਂ ਆਪਦੇ ਮਨ ਤੇ ਬੋਝ ਪਾਇਆ, ਜਿਹੜੇ ਕੰਜਰ ਨੇ ਇਹ ਕੰਮ ਕੀਤਾ ਇੱਕ ਨਾ ਇੱਕ ਦਿਨ ਤਾਂ ਫੜਿਆ ਜਾਊ ਉਹ। ਉਹ ਗੱਲ ਐ ਆ ਬਾਈ, ਇੱਕ ਤਾਂ ਤੁਹਾਡਾ ਘਰ, ਇੱਕ ਅੱਧਾ ਹੋਰ ਘਰ ਆ ਜਿਹਨਾਂ ਨਾਲ ਵਰਤਦਾ, ਹੁਣ ਮੈਂ ਤੁਹਾਡੇ ਤੇ ਸ਼ੱਕ ਥੋੜੀ ਕਰੂੰਗਾ ਦੱਸ। ਓਏ ਮੈਂ ਐਂ ਨਹੀਂ ਕਹਿੰਦਾ ਵੀ ਇਹਨਾਂ ਤੇ ਸ਼ੱਕ ਕਰ, ਮੈਂ ਤਾਂ ਤੈਨੂੰ ਨਾਲ ਦੇ ਪਿੰਡ ਦੀ ਗੱਲ ਦੱਸਦਾ, ਆਹ ਮੁੰਡਾ ਨਾਲ ਦੇ ਪਿੰਡ ਦਾ ਕੁੜੀ ਕੱਢ ਕੇ ਲੈ ਗਿਆ ਤੇ ਦੋਸ਼ੀ ਉਹਦਾ ਦੋਸਤ ਨਿਕਲਿਆ, ਉਹ ਬੈਠਾ ਥਾਣੇ 'ਚ, ਸਮਝ ਗਿਆ? ਐਂ ਨਹੀਂ ਲਿਆਜਾ ਪੂਰੀ ਦੀਆਂ ਆਪਦੀ ਬੜਕ ਰੱਖੀ ਦਿੰਦੀ ਆ ਭਾਈ। ਉਹ ਬਿੜਕ ਨੂੰ ਹੁਣ ਮੇਰੀ ਗੱਲ ਸੁਣ ਲਓ ਜੀ, ਗਰੀਬ ਬੰਦੇ ਦੀ ਕਿਹਦੇ ਨਾਲ ਕੋਈ ਲਾਗ ਡਾਟ ਹੁੰਦੀ ਹੈ ਦੱਸ, ਮੇਰੀ ਕਿਹੜਾ ਕਿਸੇ ਨਾਲ ਕੋਈ ਦੁਸ਼ਮਣੀ ਸੀ। ਸਹੀ ਗੱਲ ਹੈ ਨੰਬਰਦਾਰਾ, ਅਸੀਂ ਤਾਂ ਕਿਸੇ ਨਾਲ ਐਵੇਂ ਬਿਨਾਂ ਮਤਲਬ ਤੋਂ ਉਹੀ ਨਹੀਂ ਬੋਲਦੇ ਹੈਗੇ। ਓਏ ਬੋਲਣ ਦੀ ਗੱਲ ਨਹੀਂ ਰਾਜ, ਜਨਤਾ ਤਾਂ ਉਈ ਮੱਚੀ ਰਹਿੰਦੀ ਹੈ, ਸਮਝ ਗਿਆ? ਹੁਣ ਭਾਈ ਤੁਸੀਂ ਆਪ ਸਿਆਣੇ ਹੋ, ਬਾਹਲੀਆਂ ਗੱਲਾਂ ਕਹੂੰਗਾ ਫਿਰ ਕਹੂੰਗੀ ਮੈਂ ਇਹਨੂੰ ਕਹਿਤਾ, ਤੂੰ ਕਹੇਗਾ ਵੀ ਮੈਨੂੰ ਸੁਣਾਉਂਦਾ ਹੈਗਾ, ਮੇਰਾ ਤਾਂ ਰੋਜ਼ ਦਾ ਵਾਹ ਇਹ ਹੁੰਦੀ ਰਹਿੰਦੀ ਹੈ ਗੱਲ, ਇਹ ਆਹ ਚੱਲ ਮੇਰੇ ਨਾਲ ਠਾਣੇ ਸਾਰਾ ਕੁੱਤਕਲੇ ਸੀ ਇਸੇ ਗੱਲ ਦਾ ਮਚੇਵੇਂ ਦਾ। ਗੱਲ ਤਾਂ ਸਿਆਣੀ ਆ ਤੁਹਾਡੀ। ਹੋਰ ਨੰਬਰਦਾਰਾ ਤੂੰ ਦੱਸ ਕਿੱਧਰ ਜਾਇਆ ਆ? ਉਹ ਮੈਂ ਤਾਂ ਜਿਹਨਾਂ ਨੂੰ ਬਾਂਹ ਠੇਕੇ ਦੇ ਦਿੱਤਾ ਸੀ ਨਾ ਉਹਨਾਂ ਤੋਂ ਪੈਸੇ ਜੇ ਫੜਨ ਜਾਂਦਾ, ਦੇਖਦੇ ਇੱਥੇ ਆਉਂਦੇ ਆ ਕਿ ਨਹੀਂ ਆਉਂਦੇ। ਚੱਲ ਠੀਕ ਹੈ, ਚੱਲ ਚੰਗਾ। ਯਾਰ ਇਹ ਕਿਹੋ ਜਿਹੀਆਂ ਗੱਲਾਂ ਕਰਦਾ, ਮੈਨੂੰ ਇਹ ਵੀ ਨਹੀਂ ਸਮਝ ਆਈ ਯਾਰ। ਮੈਨੂੰ ਤਾਂ ਐਂ ਲੱਗਦਾ ਗੱਲਾਂ ਤਾਂ ਇਹ ਸੱਚੀਆਂ ਹੀ ਕਰਦਾ। ਚੱਲ ਛੱਡ ਬਾਈ ਉਹਦੀ ਤਾਂ ਗੱਲ, ਤੂੰ ਮੌਸਮ ਜਿਹਾ ਖਰਾਬ ਹੋਈ ਜਾਂਦਾ, ਕਿਵੇਂ ਕਰਨਾ, ਚੱਲੀਏ ਘਰੇ? ਚੱਲ ਪੜਦੇ ਹਾਂ, ਕੋਈ ਨਹੀਂ, ਮੈਂ ਤਾਂ ਐਂ ਕਹਿੰਦਾ ਸੀ ਹਜੇ ਹੋਰ ਬਹਿ ਜਾਂਦੇ ਘੰਟਾ ਇੱਥੇ ਤਾਂ ਕੀ ਸੀ, ਘਰੇ ਕੀ ਕਰਾਂਗੇ ਜਾ ਕੇ। ਚੱਲ ਕੋਈ ਗੱਲ ਨਹੀਂ ਫਿਰ, ਹੋਰ ਚਾਹ ਚੂ ਬਣਾਉਣਾ ਮੈਂ ਇੱਥੇ। ਚੱਲ ਠੀਕ ਹੈ, ਬਣਾ ਲਾ ਫਿਰ। ਚੰਗਾ ਪੈਗੀ ਕੁੜੇ, ਮੈਂ ਤਾਂ ਦੱਸਾਂਗੀ। ਨਹੀਂ ਬਸ ਉਹ ਬੰਟੂ ਕੇ ਘਰੋਂ ਆ ਕੇ ਨਾ ਉਹੀ ਅੱਖ ਜੀ ਲੱਗ ਗਈ। ਅੱਛਾ ਉਧਰ ਕਿਵੇਂ? ਉਹੀ ਗਏ ਸੀ, ਉਹ 2 ਦਿਨ ਹੋ ਗਏ ਜਿੱਦੇ ਦੀ ਉਹ ਗੱਲ ਜੀ ਹੋਈ ਸੀ। ਉਹ ਮੁੜ ਕੇ ਨਾ ਬੰਟੂ ਨੇ ਗੇੜਾ ਮਾਰਿਆ ਤੇ ਨਾ ਡਿੰਪਲ ਨੇ ਮਾਰਿਆ ਗੇੜਾ। ਇਹ ਕਹਿੰਦੇ ਚੱਲ ਆਪਾਂ ਜਾ ਆਈਏ, ਕੀ ਗੱਲ ਵੀ ਆਇਆ ਕਾਹਤੋਂ ਨਹੀਂ ਹੈਗਾ, ਨਾ ਖੇਤ ਗਿਆ ਸੀ 2 ਦਿਨ ਹੋ ਗਏ ਸੀ। ਚੱਲ ਉਹ ਤਾਂ ਭਾਈ ਤੁਹਾਡਾ ਹਨਾ ਬਚਪਨ ਦਾ ਪਿਆਰ ਸੀਗਾ, ਬਾਈ ਦਾ ਦੋਸਤੀ ਸੀ ਅਗਲੇ ਨਾਲ, ਵੀ ਚੱਲ ਜਾ ਆਇਆ ਹੱਕ ਵੀ ਬਣਦਾ ਸੀ। ਊਂ ਭੈਣੇ ਕਹਿੰਦੇ ਹੁੰਦੇ ਅੱਜ ਕੱਲ੍ਹ ਯਾਰੀ ਦੋਸਤੀ ਕਾਹਦੀ ਆ, ਕਹਿੰਦੇ ਹੁੰਦੇ ਕਰੇ ਕੋਈ ਹੋਰ ਤੇ ਭਰੇ ਕੋਈ ਹੋਰ, ਤੁਸੀਂ ਨਾ ਬਾਹਲੇ ਐਵੇਂ ਗੇੜੇ ਜੇ ਮਾਰਿਆ ਕਰੋ। ਨਾ ਬਾਹਲੇ ਗੇੜੇ ਤਾਂ ਅਸੀਂ ਕਾਹਨੂੰ ਮਾਰਦੇ, ਹੁਣ ਕੀ ਕਰੀਏ ਫਿਰ ਜਦੋਂ ਆਉਣੀ ਜਾਣੀ ਪਹਿਲਾਂ ਤੋਂ ਹੈਗੀ ਹੈਗੀ, ਨਾਲੇ ਬੜੀ ਪਤਾ ਗਾ ਸਾਡਾ ਬੰਟੂ ਹੈ ਤਾਂ ਹੈ ਨਹੀਂ ਇਹੋ ਜਿਹਾ ਜਮੀ, ਉਹ ਤਾਂ ਪਤਾ ਨਹੀਂ ਭਾਈ ਕਿਹਦਾ ਵੇੜਾ ਬਹਿ ਗਿਆ, ਕੌਣ ਉਹਨਾਂ ਦੇ ਘਰੇ ਧਰ ਗਿਆ ਵਿਚਾਰੇ ਨੂੰ, ਐਵੇਂ ਫਸਾਉਣ ਨੂੰ ਫਿਰਦਾ ਸੀ।
नहीं नहीं अमन किसी का बेड़ा नहीं बहिंदा ते ना ही कोई ऐ थरके जांदा किसी दे घरे सोथों चोरमों की पता हो दारू कड कड बेचदे ही होवे ते पड़दा रखदा होवे बाई तो भी कहिंदा होवे जे मैनू पता लग गया ते भाई शर्म मन गया उह तां तां शर्मो शर्मी कहिंदा होगा मेरी नहीं भाई की पता हुण तां रब जानदा की सच है की झूठ है हना चल तेरा वीरा कहना कि आपा जाके आउणे तैनूं पता तेरा वीरा तां आपदे भरावां नाल भी वध के प्यार करदा गा इहदा किहड़ा कोई भरा हैगा ओही इहदा तां सारा कुछ हैगा कहना चल चलिए कोई नहीं ऐ समझ लांगे भी जवाक ने कोई गलती करती देख भैणे ऊं तां तुहाडा घर दा घर बणिया ओही कहिंदे हुंदे बगाना मूंह मैं तां ओही गवांडण वजूंगी पर मैं ऐ कहिंदी आ जिन्ना हो सके हुण उहनां तों ना बचा कर लिया करो मैं इह नहीं कहिंदी भी तुसीं आउणा जाणा छड्ड दो बचा भी जरूरी आ आह देख ला तैनूं पता नंबरदार तां सारा दिन रौलिया रूलिया च तुरिया फिरदा रहिंदा ओह कोट ने के मुंडे दा कोई कुड़ी दा चक्कर सीगा ਬਣੇਗੀ ਨੀ ਹੁਣ ਤਾਂ ਭੈਣੇ ਤੇਰਾ ਆਪਦੇ ਕਲੇਸ਼ ਪੈਂਦਾ ਠੀਕ ਆ ਬੰਦੇ ਨਾਲ ਕੋਈ ਨਾ ਘਰ ਦਾ ਘਰ ਹੀ ਆ ਵੀ ਪੈ ਜਾਣਦੇ ਕਲੇਸ਼ ਪਰ ਉਧਰੋਂ ਜਾਣੋ ਹਟਾਲਾ ਕਹਿੰਦੇ ਹੁੰਦੇ ਆ ਕੇਰਾਂ ਕਾਲਸ ਦਾ ਟਿੱਕਾ ਲੱਗ ਜੇ ਨਾ ਸਾਰੀ ਉਮਰ ਮੂੰਹ ਕਾਲਾ ਹੋ ਜਾਂਦਾ ਹੁੰਦਾ ਇਹੋ ਜਿਹੀਆਂ ਗੱਲਾਂ 'ਚ ਆ ਕੇ ਉਹ ਬਲੈਕ ਕਰਦਾ ਤਾਂ ਭਾਈ ਉਹ ਬਲੈਕ ਆ ਮੰਨੋ ਚਾਹੇ ਨਾ ਮੰਨੋ ਸੋਥੋ ਚੋਰ ਮੋ ਹੁਣ ਤਾਂ ਕਹਿੰਦੇ ਹੁੰਦੇ ਚੋਰ ਤਾਂ ਮੂੰਹ ਲੁਕਾਉਂਦੇ ਹੀ ਹੁੰਦਾ ਫਿਰ ਇਹੀ ਤਾਂ ਗੱਲ ਹੈ ਇਹੀ ਚਿੰਤਾ ਮੈਨੂੰ ਵੜਬੜ ਖਾਈ ਜਾਂਦੇ ਤੇਰੇ ਵੀਰੇ ਨੂੰ ਮੈਂ ਆਖਿਆ ਮਖਾ ਜਦੋਂ ਕੇਰਾਂ ਬੰਦੇ ਤੇ ਕਲੰਕ ਲੱਗ ਜੇ ਨਾ ਮੁੜ ਕੇ ਜ਼ਿੰਦਗੀ ਭਰ ਨਹੀਂ ਲੈਂਦਾ ਨਾਲੇ ਆਪਾਂ ਨੂੰ ਤਾਂ ਬੇਫਾਲਤੂ ਦਾ ਹੁਣ ਕੀ ਪਤਾ ਭਾਈ ਉਹ ਰੱਬ ਜਾਣਦਾ ਵੀ ਉਹ ਕੀ ਕਰਦਾ ਸੀ ਕੁਛ ਜਾਂ ਨਾ ਕਰਦਾ ਸੀਗਾ ਕੋਈ ਸਮਝੋ ਬਾਹਰ ਕਹਾਣੀ ਹੋਈ ਪਈ ਆ ਉਹ ਵੀ ਕਹਿੰਦੀ ਆ ਕਿ ਉਹਨੂੰ ਹੁਣ ਦਿਨ ਰਾਤ ਨੀਂਦ ਨਹੀਂ ਆਉਂਦੀ ਪੱਤਾ ਗੋਲੀਆਂ ਦਾ ਖਾਂਦਾ ਗਾ ਮੇਰੇ ਤਾਂ ਭਾਈ ਸਮਝੋ ਬਾਹਰ ਕਹਾਣੀ ਹੋ ਗਈ ਲੈ ਕਿੱਥੇ ਤੱਕ ਜਮਾ ਬੈਸ ਨੂੰ ਸੀ ਗੋਲੀਆਂ ਤੇ ਤਾਂ ਆ ਗਈ ਨਾ ਗੱਲ ਵੀ ਗੋਲੀਆਂ ਖਾਂਦਾ ਕੀ ਪਤਾ ਨਹੀਂ ਐ ਨਹੀਂ ਕਹਿੰਦੀ ਨੀਂਦ ਵਾਲੀਆਂ ਗੋਲੀਆਂ ਖਾ ਕੇ ਵੀ ਨੀਂਦ ਨਹੀਂ ਆਉਂਦੀ ਉਹ ਤਾਂ ਐ ਕਿਹਾਗਾ ਨੀ ਭੈਣੇ ਤੁਸੀਂ ਤਾਂ ਇੱਕ ਯਕੀਨ ਵਾਲਾ ਕਰਦੇ ਨੇ ਇੱਕ ਦੂਜੇ ਤੇ ਕੀ ਪਤਾ ਅਗਲਾ ਕਿਹੜਾ ਗੋਲੀਆਂ ਖਾਂਦਾ ਅਗਲੀ ਨੇ ਕਿਹੜਾ ਕਹਿਤਾ ਤੁਸੀਂ ਮੰਨ ਲਿਆ ਚੱਲ ਕੋਈ ਨੀਂਦ ਵਾਲੀ ਦਵਾਈ ਖਾਂਦਾ ਹੋਊਗਾ ਗੱਲ ਤਾਂ ਗੱਲ 'ਚੋਂ ਨਿਕਲ ਹੀ ਜਾਂਦੀ ਹੁੰਦੀ ਆ ਮਣ ਹੁਣ ਤੁਸੀਂ ਗੌਰ ਕਰ ਲਓ ਵੀ ਗੱਲ ਤਾਂ ਇਹ ਗੌਰ ਕਰਨ ਵਾਲੀ ਹੈ ਮੈਂ ਤਾਂ ਭੈਣੇ ਆਏ ਆ ਵੀ ਗਵਾਂਢੀ ਹਾਂ ਸਾਡੇ ਦਿਨ ਰਾਤ ਆ ਕੇ ਤੁਸੀਂ ਕੰਮ ਆਉਣਾ ਅਸੀਂ ਤੁਹਾਡੇ ਆਉਣਾ ਮੈਂ ਤਾਂ ਭੱਜ ਕੇ ਆ ਜਾਂਦੀ ਹਾਂ ਉਹ ਹੁਣ ਰਹਿ ਗਏ ਪਰਲੇ ਪਾਸੇ ਗਲੀ ਦੇ ਐ ਤਾਂ ਮੈਨੂੰ ਪਤਾ ਐ ਤਾਂ ਸਾਡੇ ਠੇਕੇ ਵਾਲੇ ਵੀ ਆ ਕੇ ਗਏ ਸੀ ਉਹ ਵੀ ਉਹਦੇ ਐ ਜੇ ਕਰਦੇ ਸੀ ਮੈਨੂੰ ਤਾਂ ਸ਼ਰਮ ਆਵੇ ਮਹਾਂ ਕਿਤੇ ਅਗਲਾ ਆ ਹੁਣ ਦੇ ਰੱਖਿਆ ਠੇਕੇ ਤੇ ਗਾਹਾਂ ਨੂੰ ਅਗਲਾ ਕਹਦੇ ਭਾਈ ਅਸੀਂ ਤਾਂ ਦਿੰਦੇ ਨਹੀਂ ਹੈਗੇ ਗੇ ਚਿੰਤਾ ਤਾਂ ਬਥੇਰੀ ਆ ਹੁਣ ਕਰੀਏ ਕੀ ਗੱਲ ਕਰ ਕੋਈ ਬਾਹ ਨਹੀਂ ਚੱਲਦੀ ਹੈਗੀ ਚੱਲ ਕੋਈ ਨਹੀਂ ਆਉਣ ਦੇ ਅੱਜ ਤੇਰੇ ਵੀਰੇ ਨੂੰ ਫਿਰ ਮੈਂ ਕਰੂੰਗੀ ਗੱਲ ਨਹੀਂ ਭੈਣੇ ਗੌਰ ਕਰੀ ਮੈਂ ਵੀ ਜਾਣੀ ਆ ਨੰਬਰਦਾਰ ਵੀ ਉਧਰ ਗੇੜਾ ਮਾਰਨ ਗਿਆ ਸੀਗਾ ਠੇਕੇ ਵਾਲਾ ਕੰਨੀ ਮਹਾਂ ਚੱਲ ਆ ਗਿਆ ਹੋਊਗਾ ਘਰੇ ਮੈਂ ਬਿੰਦ ਝੱਟ ਤੁਹਾਡੇ ਘਰੇ ਜਾ ਆਉਣੀ ਆ ਦੇਖ ਹੁਣ ਤਾਂ ਤੁਹਾਡੀ ਆਪਦੀ ਘਰ ਆ ਘਰ ਬਚਾ ਲੇਗੀ ਠੀਕ ਹੈ ਨਾ ਮੁੜ ਕੇ ਕਿਹੜੀ ਠੇਕੇ ਦੇ ਕਿਹੜੀ ਹਿੱਸੇ ਤੇ ਕਿਸੇ ਨੇ ਪਿੰਡ 'ਚ ਮੂੰਹ ਨਹੀਂ ਲਾਉਣਾ ਅਗਲਾ ਕਹਿੰਦਾ ਹੋਊਗਾ ਭਰਾ ਤਾਂ ਉਸੇ ਦੇ ਹੀ ਆ ਤੁਸੀਂ ਕਿਹੜਾ ਦੱਸਿਆ ਸੀ ਬਗਾਨੇ ਭਰਾ ਬਣ ਕੇ ਰਹਿੰਦੇ ਹੋ ਚਲੋ ਤਾਂ ਕੋਈ ਗੱਲ ਨਹੀਂ ਬਹਿ ਜਾ ਸਾਡੇ ਠੰਡੇ ਦੀ ਬੋਤਲ ਪਈ ਆ ਮੈਂ ਪਾ ਕੇ ਲਿਆਉਣੀ ਆ ਚੰਗਾ ਚੱਲ ਪਾ ਲੈ ਮੈਂ ਤਾਂ ਬਹਿ ਜਾਂਦੀ ਹਾਂ ਹੋਰ ਚੰਗਾ ਲੈ ਹੁਣ ਤਾਂ ਮਾੜਾ ਮੋਟਾ ਜੇ ਅਸਰ ਕਰੂਗੀ ਘਰ ਹੀ ਲਵੇ ਇਹਨਾਂ ਦਾ ਘਰ ਹੀ ਬਚੂਗਾ ਯਾਰੀ ਦੋਸਤੀ ਬਣਾਈ ਆ ਲੈ ਹਾਂ ਅਮਨ ਹਾਂਜੀ ਓ ਇੱਥੋਂ ਇੱਕ ਪਾਣੀ ਦਾ ਗਲਾਸ ਲੈ ਕੇ ਆਈ ਯਾਰ ਆ ਗਈ ਆ ਗਈ ਅੱਜ ਤਾਂ ਯਾਰ ਥੱਕ ਹੀ ਗਏ ਜਮਾ ਬੜਾ ਕੰਮ ਸੀ ਹਾਂ ਚੜ ਜਿਹੜਾ ਮੌਸਮ ਨਾ ਤਾਂ ਰੱਬ ਚੱਕਦਾ ਤੇ ਨਾ ਪਾਉਂਦਾ ਕੀ ਗੱਲ ਹੋ ਗਈ ਹੈ ਜੇ ਮੂੰਹ ਕਰੀ ਬੈਠੇ ਹੋ ਉਹ ਗੱਲ ਤਾਂ ਕੁਛ ਨਹੀਂ ਯਾਰ ਮੈਂ ਤਾਂ ਨਾ ਬੰਟੂ ਦੀਆਂ ਗੱਲਾਂ ਦੇਖ ਦੇਖ ਕੇ ਸੋਚੀ ਜਾਂਦਾ ਗੱਲਾਂ ਕੀ ਸੋਚੀ ਜਾਂਦੇ ਹੋ ਸਾਰਾ ਦਿਨ ਬੰਟੂ ਨਹੀਂ ਲੋਟ ਆਉਂਦਾ ਹੈਗਾ ਆ ਕੇ ਬੰਟੂ ਬਾਰੇ ਸੋਚੀ ਜਾਂਦੇ ਹੋ ਉਹ ਗੱਲ ਐ ਨਹੀਂ ਹੈਗੀ ਉੱਥੇ ਨਾ ਨੰਬਰਦਾਰ ਆ ਗਿਆ ਖੇਤ ਅੱਜ ਸਾਡੇ ਕੋਲ ਅੱਛਾ ਤੇ ਮੈਨੂੰ ਐਂ ਲੱਗਿਆ ਜਿਵੇਂ ਬੰਟੂ ਤੇ ਨੰਬਰਦਾਰ ਦੋਨੇ ਮੇਰੇ ਵਿੱਚ ਦੀ ਗੱਲ ਕੱਢਦੇ ਹੁੰਦੇ ਨੇ ਲੈ ਤੁਸੀਂ ਤਾਂ ਮੇਰੇ ਮੂੰਹ ਦੀ ਗੱਲ ਖੋਲੀ ਉਹ ਕੱਲਾ ਬੰਟੂ ਕੀ ਕੱਢਦਾ ਗੱਲਾਂ ਬੰਟੂ ਦੇ ਘਰ ਵਾਲੀ ਵੀ ਆਪਣੇ ਵਿੱਚ ਦੀ ਗੱਲਾਂ ਕੱਢਦੀ ਹੈ ਜਦੋਂ ਦੇਖ ਤੜਕੇ ਗਏ ਆ ਤੜਕੇ ਵੀ ਕਰੀ ਜਾਂਦੀ ਸੀ ਆਖੇ ਨਾਲ ਬਹਿ ਕੇ ਖਾ ਕੇ ਧੋਖਾ ਕਰਦੇ ਨੇ ਵੀ ਧੋਖਾ ਕੀ ਕਰਦੇ ਧੋਖਾ ਤਾਂ ਉਲਟਾ ਤੁਸੀਂ ਕਰੀ ਜਾਂਦੇ ਹੋ ਸਾਨੂੰ ਦੱਸਿਆ ਵੀ ਨਹੀਂ ਵੀ ਅਸੀਂ ਕੀ ਕਰਦੇ ਹਾਂ ਘਰੇ ਲੈ ਕੰਜਰ ਦਾ ਕਮਲਾ ਜਾਂ ਮੇਰੇ ਦੀ ਸ਼ੱਕ ਕਰੀ ਜਾਂਦਾ ਉਹਨੂੰ ਆਏ ਆ ਵੀ ਪਤਾ ਨਹੀਂ ਦਾਰੂ ਇਹ ਨਹੀਂ ਰੱਖਦੀ ਸਾਡੇ ਘਰੇ ਲੈ ਆਪਾਂ ਦਾਰੂ ਵਾਲਿਆਂ ਦੇ ਮਕਾਨ ਵੀ ਨਹੀਂ ਜਾਂਦੇ ਆਖੇ ਦਾਰੂ ਰੱਖਦੀ ਉਹਦੇ ਵਾਲੀ ਵੀ ਹੱਦ ਹੋਈ ਪਈ ਉਹਨੂੰ ਨਹੀਂ ਪਤਾ ਵੀ ਬਾਈ ਕੇ ਤਾਂ ਘਰੇ ਸ਼ਰਾਬ ਦਾ ਨਾਂ ਵੀ ਨਹੀਂ ਲੈਂਦੇ ਵਾੜ ਨਹੀਂ ਦੂਰ ਦੀ ਗੱਲ ਹੈ ਓਏ ਅਮਨ ਉਹ ਗੱਲ ਤਾਂ ਤੇਰੀ ਠੀਕ ਹੈ
लोग ना किसी की यारी जरते नहीं होंगे, लोग बिच पाड़ पाउण दीआं गल्लां करदे हुंदे ने। मैनू लगता बंटू किसी दीआं गल्लां च आ गया। ਉਹ ਫਿਰ ਬੰਟੂ ਨੂੰ ਕਿਹੜਾ ਦੀਨਾ ਨਹੀਂ ਹੈਗਾ, ਇੰਨਾ ਕੁ ਤਾਂ ਬੰਟੂ ਨੂੰ ਵੀ ਪਤਾ ਹੈ ਵੀ ਲੋਕਾਂ ਦੀਆਂ ਗੱਲਾਂ 'ਚ ਮੈਂ ਕਾਹਤੋਂ ਆਉਣਾ ਗਾ। ਐਂ ਤਾਂ ਹੁਣ ਮੇਰੇ ਕੋਲ ਵੀ ਆ ਕੇ ਗਈ ਸੀ ਘਰੇ ਉਹਦੇ ਨੰਬਰਦਾਰ ਦੇ ਘਰ ਵਾਲੀ, ਉਹ ਵੀ ਇੱਥੇ ਮੈਨੂੰ ਕਰਦੀ ਸੀਗੀ। ਕਹਿੰਦੀ ਓਕੇ ਕਿਉਂ ਤੁਸੀਂ ਐਵੇਂ ਭੇਜ ਦਿਓਗੇ ਕੱਲ੍ਹ ਨੂੰ, ਕਹਿੰਦੀ ਕਿਸੇ ਦੇ ਕੋਈ ਮਰਜ਼ੀ ਸ਼ਰਾਬ ਕੱਢਦਾ ਕੋਈ ਚੋਰੀ ਹੁੰਦੀ ਹੈ, ਕਹਿੰਦੀ ਸਭ ਤੋਂ ਪਹਿਲਾਂ ਬੰਟੂ ਨੂੰ ਚੱਕਿਆ ਕਰਨਗੇ, ਨਾਲ ਕਹਿੰਦੀ ਅੱਗੇ ਤੁਹਾਡੇ 'ਤੇ ਕਲੰਕ ਲੱਗਿਆ ਕਰੂਗਾ ਵੀ ਇਹ ਇਕੱਠੇ ਨੇਗੇ। ਮੈਂ ਤਾਂ ਫਿਰ ਗੱਲਾਂ 'ਚ ਨਹੀਂ ਆਈ ਕਿਸੇ ਦੇ। ਉਹ ਚੱਲ ਫਰਕ ਹੁੰਦਾ ਬੰਦੇ ਬੰਦੇ ਦਾ, ਕਈ ਬੰਦੇ ਗੱਲਾਂ 'ਚ ਛੇਤੀ ਆ ਜਾਂਦੇ ਹੁੰਦੇ ਨੇ, ਕਈ ਨਹੀਂ ਆਉਂਦੇ ਹੁੰਦੇ। ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ ਫਿਰ ਆਪਾਂ, ਚੱਲ ਕੋਈ ਨਹੀਂ ਜ਼ਮੀਨ ਅਗਲੇ ਨਾਲ ਠੇਕੇ 'ਤੇ ਸਾਂਝੀ ਲੈਤੀ ਹੋਈ ਹੋਈ ਆ, ਤੁਸੀਂ ਆਪਾਂ ਜਾਂਦੇ ਨਹੀਂ ਬੰਟੂ ਕੇ ਘਰੇ, ਜਦੋਂ ਬੰਟੂ ਨਹੀਂ ਮੂੰਹ ਲਾਉਂਦਾ ਜਦੋਂ ਆਪੀ 5-7 ਦਿਨਾਂ 'ਚ ਅਕਲ ਆ ਜੂਗੀ ਦੇਖ, ਤੁਸੀਂ ਆਪਦਾ ਇਕੱਲੇ ਵਗ ਜਾ ਕਰੋ, ਉਹ ਆਪਦਾ ਆਪ ਆ ਜਾ ਕਰੂਗਾ, ਫਿਰ ਬਾਹਲੀਆਂ ਗੱਲਾਂ ਕਰੂ ਹੀ ਨਾ। ਉਹ ਇਹਨਾਂ ਗੱਲਾਂ ਨਾਲ ਹੀ ਥੋੜ੍ਹਾ ਥੋੜ੍ਹਾ ਕਰਕੇ ਫਰਕ ਬਾਹਲਾ ਪੈ ਜਾਂਦਾ ਫਿਰ। ਚੱਲ ਕੋਈ ਨਹੀਂ, ਐਂ ਮੈਨੂੰ ਵੀ ਐਵੇਂ ਜੇ ਲੋਕਾਂ ਦੀ ਅਗਲਾ ਚੱਕ 'ਚ ਆਇਆ ਹੋਇਆ ਗਾ, ਕੱਲ੍ਹ ਨੂੰ ਗਾਲਮ ਗਾਲੀ ਹੋ ਉਹਦੇ ਨਾਲ ਤਾਂ ਵਧੀਆ ਵੀ ਹੌਲੀ ਹੌਲੀ ਪਾਸਾ ਵੱਟੇ ਹੀ ਚੰਗਾ ਗਾ, ਐਵੇਂ ਨਾਲੇ ਤੁਹਾਡੀ ਦੋਸਤੀ ਬਣੀ ਰਹੂਗੀ, ਮੈਂ ਤਾਂ ਗੱਲ ਕਹਿਣੀ ਹੈਗੀ। ਚੱਲ ਕੋਈ ਨਹੀਂ ਦੇਖਦੇ ਹਾਂ, ਪਹਿਲ ਨਹੀਂ ਮੈਂ ਕਰਦਾ ਹੈਗਾ। ਚੱਲ ਕੋਈ ਨਹੀਂ, ਪਹਿਲ ਤਾਂ ਆਪਾਂ ਕਾਹਦੀ ਖਾਤਰ ਕਰਨੀ ਹੈਗੀ, ਲੋਕਾਂ ਦੀਆਂ ਟੈਨਸ਼ਨਾਂ ਹੀ ਨਹੀਂ ਆਉਂਦੀਆਂ ਆਪਣੇ ਘਰੋਂ ਤਾਂ। ਤੁਸੀਂ ਕਦੋਂ ਆ ਗਏ ਜੀ, ਮੈਨੂੰ ਪਤਾ ਹੀ ਨਹੀਂ ਲੱਗਿਆ। ਉਹ ਮੈਂ ਤਾਂ ਆਵਾਜ਼ ਮਾਰੀ ਸੀ, ਤੈਨੂੰ ਨਹੀਂ ਸੁਣੀ ਹੈਗੀ। ਉਹ ਤਾਂ ਮੈਂ ਪਾਥੀਆਂ ਜੀ ਢੱਕਦੀ ਸੀ। ਅੱਛਾ ਅੱਛਾ, ਇੱਕ ਤਾਂ ਨਾ ਗਲਾ ਬਾਹਲਾ ਖਰਾਬ ਹੋਇਆ ਪਿਆ, ਕੀ ਕਰਾਂ। ਆ ਗਲੇ ਤੋਂ ਸੁਣ ਲਓ, ਅੱਜ ਦੇਖ ਲਓ ਭੈਣ ਕੀ ਕਹਿੰਦੀ ਸੀ, ਕਹਿੰਦੀ ਹਜੇ ਤਾਂ ਸ਼ੁਕਰ ਕਰ, ਕਹਿੰਦੀ ਹਜੇ ਤੁਹਾਡਾ ਗਲਾ ਖਰਾਬ ਆ, ਕਹਿੰਦੀ ਜੇ ਪੈਂਦੇ ਨਾ ਪੁਲਿਸ ਦੇ ਪੱਟੇ ਤਾਂ ਕਹਿੰਦੀ ਤੁਹਾਡੀ ਚਾਲ ਵੀ ਬਦਲ ਜਾਂਦੀ, ਵੀ ਆਹ ਗੱਲ ਕੋਈ ਕਹਿਣ ਵਾਲੀ ਆ। ਹੱਦ ਹੋ ਗਈ, ਮੈਨੂੰ ਤਾਂ ਭਾਬੀ ਦੀ ਨਹੀਂ ਸਮਝ ਆਉਂਦੀ ਵੀ ਉਹ ਚਾਹੁੰਦੀ ਕੀ ਹੈ। ਚਾਹਣਾ ਕੀ ਆ, ਉਹਨਾਂ ਨੇ ਮੈਂ ਤੁਹਾਨੂੰ ਕਹੀ ਜਾਣੀ, ਮੈਨੂੰ ਤਾਂ ਦਿਲ 'ਚ ਖੋਟ ਆ, ਨਫ਼ਰਤ ਆ ਉਹਨਾਂ ਦੇ ਦਿਲ 'ਚ ਆਪਣੇ ਵਾਸਤੇ। ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ ਕੁਛ ਵੀ, ਇੰਨੀ ਪੁਰਾਣੀ ਦੋਸਤੀ 'ਚ ਇਹ ਦਰਾੜ ਕਿਉਂ ਪਈ ਜਾਂਦੀ ਹੈ ਦੱਸ। ਕਾਹਦੀ ਦੋਸਤੀ, ਦੋਸਤੀ ਪਿੱਛੇ ਮਰ ਜਾਓਗੇ, ਦੋਸਤੀ ਦੋਸਤੀ ਨਾ ਕਰਿਆ ਕਰੋ ਤੁਸੀਂ। ਉਹ ਗੱਲ ਤਾਂ ਤੇਰੀ ਵੀ ਸਹੀ ਹੈ, ਅੱਜ ਖੇਤ ਨਾ ਨੰਬਰਦਾਰ ਆਇਆ ਸੀ, ਉਹਨੇ ਵੀ ਚੰਗੀਆਂ ਸੁਣਾਈਆਂ ਰਾਜ ਨੂੰ, ਤੇ ਹੋਰੂ ਜੇ ਝਾਕਦਾ ਸੀ ਤੇ ਵਿੱਚੇ ਮੈਂ ਵੀ ਕਹਿਤਾ ਸੀ ਵੀ ਤੁਹਾਡੇ ਤੋਂ ਬਿਨਾਂ ਸਾਡੇ ਘਰੇ ਹੋਰ ਆਉਂਦਾ ਵੀ ਨੀ ਕੋਈ, ਵੀ ਕੌਣ ਤਰ ਸਕਦਾ ਹੈ ਆ ਕੇ। ਉਹੀ ਤਾਂ ਗੱਲ ਆ, ਅੱਜ ਤਾਂ ਉਹਨਾਂ ਨੇ ਦਾਰੂ ਰੱਖੀ ਆ, ਕੱਲ ਨੂੰ ਜੇ ਕੋਈ ਇਹੋ ਜਿਹੀ ਚੀਜ਼ ਰੱਖੇ ਫਿਰ ਆਪਾਂ ਕੀ ਕਰਾਂਗੇ, ਆਪਾਂ ਤਾਂ ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਡਿੰਪਲ ਮੇਰੀ ਗੱਲ ਸੁਣ, ਮੇਰਾ ਤਾਂ ਨਾ ਦਿਮਾਗ ਨਹੀਂ ਕੰਮ ਕਰਦਾ ਵੀ ਮੈਂ ਕਰਾਂ ਕੀ। ਮੈਂ ਤੁਹਾਨੂੰ ਉਹੀ ਗੱਲ ਦੱਸੀ ਜਾਂਦੀ ਹਾਂ ਵੀ ਜਿਹੜੇ 10 ਕਿੱਲੇ ਨੇ, 5 ਆਪਾਂ ਆਪਣੇ ਵਾਹ ਲੈਂਦੇ ਹਾਂ, ਉਹ 5 ਆਪਣੇ ਵਾਹ ਲੈਣਗੇ, ਇਹ 'ਚ ਰੌਲਾ ਹੀ ਨਹੀਂ ਕੋਈ। ਗੱਲ ਤਾਂ ਤੇਰੀ ਸਹੀ ਹੈ, ਨਾਲੇ 5 ਆਪਾਂ ਆਵਾਂਗੇ, ਇਹ 'ਚ ਰੌਲਾ ਤਾਂ ਕੀ ਹੋਊਗਾ, 5 ਦੇ ਪੈਸੇ ਮੈਂ ਦਿੱਤੇ ਆ, 5 ਦੇ ਰਾਜ ਨੇ ਦਿੱਤੇ ਆ, ਇਹ ਤਾਂ ਕੋਈ ਰੌਲੇ ਵਾਲੀ ਗੱਲ ਹੀ ਨਹੀਂ ਹੈ। ਹਾਂ ਬਸ ਫਿਰ ਉਹੀ ਤਾਂ ਮੈਂ ਕਹੀ ਜਾਂਦੀ ਹਾਂ, ਨਾਲੇ ਮੇਰੀ ਗੱਲ ਸੁਣਨ ਵਾਲੀ ਤੁਹਾਡੀ ਦੋਸਤੀ ਬਣੀ ਰਹੂਗੀ, ਨਾਲੇ ਪਿਆਰ ਨਾਲ ਰਹੋਗੇ, ਨਾਲੇ ਦੂਰ ਰਹੋਗੇ। ਇਹ ਤਾਂ ਗੱਲ ਸਹੀ ਹੈ, ਨਾਲੇ ਪਤਾ ਲੱਗ ਜੂਗਾ ਵੀ ਜੇ ਕੱਲ੍ਹ ਨੂੰ ਭੱਜੇ ਆਏ ਤਾਂ, ਜੇ ਕੋਈ ਗੜਬੜ ਹੋਈ ਤਾਂ ਆਪੇ ਹੀ ਭੱਜੇ ਆਉਣਗੇ, ਫਿਰ ਆਪੇ ਤੜਫੂਗਾ ਉਹ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ, ਮੋਟਰ ਦਾ ਕਿਵੇਂ ਕਰਾਂਗੇ ਫਿਰ। ਲੈ ਤੁਹਾਡੀ ਦੋਸਤੀ ਦਾ ਤਾਂ ਇੱਥੇ ਹੀ ਪਤਾ ਲੱਗ ਜੂ, ਜੇ ਕੱਲ ਨੂੰ ਉਹਨੇ ਮੋਟਰ ਵਾਲੀ ਜ਼ਮੀਨ ਰੱਖੀ ਤਾਂ ਸਮਝ ਲਓ ਉਹਦਾ ਦਿਲ 'ਚ ਖੋਟ ਆ, ਧੋਖੇਬਾਜ਼ ਆ ਉਹ। ਉਹ ਕੋਈ ਗੱਲ ਨਹੀਂ, ਸਾਡੀ ਦੋਸਤੀ ਨੂੰ ਬਦਨਾਮ ਨਾ ਕਰ, ਮੇਰੀ ਤੇ ਰਾਜ ਦੀ ਦੋਸਤੀ ਦੇ ਚਰਚੇ ਤਾਂ ਦੂਰ ਦੂਰ ਤੱਕ ਹੁੰਦੇ ਆ, ਤੇ ਰਹੀ ਗੱਲ ਆ ਵੰਡ ਵੰਡਈਏ ਦੀ, ਇਹ ਤਾਂ ਕੋਈ ਗੱਲ ਨਹੀਂ, ਕੱਲ ਨੂੰ ਕਰ ਲਾਂਗੇ, ਤੂੰ ਫਿਕਰ ਨਾ ਕਰ। ਚੱਲ ਕੋਈ ਨਾ, ਕੱਲ ਨੂੰ ਪਤਾ ਲੱਗ ਜੂ ਤੁਹਾਡੀ ਦੋਸਤੀ ਦਾ, ਨਾਲੇ ਤੁਸੀਂ ਇੱਦਾਂ ਹੀ ਖੁਸ਼ ਰਿਹਾ ਕਰੋ। ਚਲੋ ਮੈਂ ਰੋਟੀ ਬਣਾਉਂਦੀ ਹਾਂ। ਮੇਰੀ ਗੱਲ ਸੁਣ, ਰੋਟੀ ਬਣਾਉਣ ਤੋਂ ਪਹਿਲਾਂ ਨਾ ਪਾਣੀ ਗਰਮ ਕਰਕੇ ਉਹ 'ਚ ਲੂਣ ਪਾ ਕੇ ਦੇ ਦੇ, ਮੈਂ ਗਰਾਰੇ ਜਿਹੇ ਕਰਨੇ, ਗਲਾ ਬਾਹਲਾ ਖਰਾਬ ਹੋਇਆ ਪਿਆ। ਚੱਲ ਠੀਕ ਹੈ, ਕਰ ਦਿੰਦੀ ਹਾਂ, ਜਲਦੀ ਲੈ ਆਈ। ਨਾ ਤੂੰ ਕਿਵੇਂ ਇਕੱਲਾ ਚਿੰਤਾ 'ਚ ਡੁੱਬਿਆ ਬੈਠਾ ਹੋਣਾ। ਉਹ ਚਿੰਤਾ ਦਾ ਵਿਸ਼ਾ ਹੀ ਹੈ, ਉਹ ਜੋਗਲ ਜੋੜੀ ਫੇਰ ਇਕੱਠੀ ਖੜੀ ਸੀ, ਮੈਨੂੰ ਤਾਂ ਦੇਖ ਕੇ ਅੱਗ ਲੱਗ ਗਈ, ਪਤਾ ਨਹੀਂ ਕੀ ਮਾਣੇ ਚੁੰਬਕ ਖਾ ਕੇ ਜੰਮੇ ਨੇ, ਪਤੰਦਰ ਦੇ ਖਹਿੜੇ ਨਹੀਂ ਛੱਡਦੇ ਇੱਕ ਦੂਜੇ ਦਾ। ਲੈ ਓਕੇ, ਖਹਿੜਾ ਨਹੀਂ ਛੱਡਦੇ, ਜਿੱਥੇ ਆਪਾਂ ਤਿੱਲੀ ਸਿੱਟੀ ਹੋਵੇ ਉੱਥੇ ਅੱਗ ਨਾ ਲੱਗੇ, ਇਹ ਤਾਂ ਕਦੇ ਨਹੀਂ ਹੋ ਸਕਦਾ। ਮੈਂ ਗਈ ਸੀ ਅਮਨ ਕੋਲੇ, ਠੀਕ ਹੈ, ਅੱਧ ਤੋਂ ਵੱਧ ਤਾਂ ਮੈਂ ਦੇਖ ਲਿਆ ਵੀ ਉਹ ਮੇਰੇ ਪਿੱਛੇ ਲੱਗ ਹੀ ਗਈ, 50% ਤਾਂ ਦੋਨੇ ਜਨਾਨੀਆਂ ਦਾ ਫਰਕ ਪੈ ਹੀ ਗਿਆ। ਇਹ ਕੀ 50%, ਮੈਂ 100 ਦਾ 100% ਦੇਖ ਐ ਪਤੰਦਰ ਨਾਲ ਖੜੇ ਗੱਲਾਂ ਮਾਰੀ ਜਾਂਦੇ ਸੀ, ਉਹਨਾਂ ਦਾ ਭੋਰਾ ਫਰਕ ਨਹੀਂ ਪਿਆ ਕਰਦਾ, ਐਡਾ ਵੱਡਾ ਕੰਮ ਹੋ ਗਿਆ ਪਤੰਦਰ, ਹੁਣ ਤਾਂ ਹਟ ਜਾਓ, ਹੁਣ ਕੀ ਫਾਹਾ ਲੈ ਕੇ ਮਰੋਗੇ। ਲੈ ਇਹ ਤਾਂ ਕਦੇ ਨਹੀਂ ਹੋ ਸਕਦਾ ਵੀ ਬੰਦਾ ਤੀਵੀਂ ਦੇ ਪਿੱਛੇ ਨਾ ਲੱਗੇ, ਨਾਲੇ ਤੁਸੀਂ ਨਹੀਂ ਮੇਰੇ ਪਿੱਛੇ ਲੱਗੇ ਹੋਣੇ, ਦੇਖ ਅਮਨ ਰਾਜ ਨੂੰ ਕਹੂਗੀ, ਉਹ ਆਪਦੇ ਵਾਲੇ ਨੂੰ ਕਹੂਗੀ, ਇਹਨਾਂ ਦਾ ਫਰਕ ਸਮਝ ਲਾ, ਪੈ ਗਏ ਤਾਂ ਟੁੱਟ ਗਏ, ਹੁਣ ਤਾਂ ਜਸ਼ਨ ਮਨਾ ਵੀ ਆਪਣਾ ਤੀਰ ਸਹੀ ਨਿਸ਼ਾਨੇ ਤੇ ਲੱਗਿਆ। ਉਹੀ ਚਿੰਤਾ ਜੀ ਕਰੀ ਜਾਂਦਾ ਤੂੰ, ਤੀਰ ਦਾ ਪਤਾ ਨਹੀਂ ਕੋਈ ਟੂਣਾ ਟਾਣਾ ਹੀ ਕਰਾ ਦੇ ਕੰਮ, ਮੇਰੇ ਤਾਂ ਹਜੇ ਤੱਕ ਬੰਟੂ ਵਾਲੀ ਗੱਲ ਰੜਕੀ ਜਾਂਦੀ ਆ, ਜਦੋਂ ਉਹਨੇ ਮੈਨੂੰ ਕਹਾੜੀ ਦਿਖਾਈ ਸੀ। ਕੰਜਰ ਬੇ, ਤੇਰੇ ਤਾਂ ਆਹ ਬੰਟੂ ਵਾਲੀ ਗੱਲ ਰੜਕਦੀ ਆ, ਮੇਰੇ ਉਹਨਾਂ ਤੀਵੀਆਂ ਦੀ ਰੜਕਦੀ ਆ, ਇੱਕ ਤਾਂ ਇੱਕ ਬਣ ਕੇ ਰਹਿੰਦੀਆਂ ਸੀ, ਉੱਤੋਂ ਚੱਕਵੇਂ ਤੋਂ ਚੱਕਵਾਂ ਸੂਟ ਪਾਉਣ ਲੱਗ ਗਈਆਂ ਸੀਗੀਆਂ। ਹਾਂ ਚੱਲ ਹੁਣ ਤੂੰ ਵੀ ਮੇਰਾ ਬੜਾ ਦਿਮਾਗ ਨਾ ਖਰਾਬ ਕਰ, ਜਾਂ ਰੋਟੀ ਟੁੱਕ ਕਰ ਲੈ।
ਮੈਂ ਤਾਂ ਉਹੀ ਖੜਾ ਸੀਗਾ ਯਾਰ, ਮੀਂਹ ਜਿਹਾ ਪੈ ਕੇ ਹਟਿਆ ਸੀ, ਪਾਣੀ ਦੇਖਦਾ ਸੀ ਵੀ ਕਿੰਨਾ ਕੁ ਹੈ। ਉਹ ਤੂੰ ਪਾਣੀ ਦੀ ਗੱਲ ਛੱਡ, ਮੇਰੇ ਵਾਲੀ ਮੋਟਰ ਦੀ ਚਾਬੀ ਫੜਾ। ਉਹ ਕੀ ਕਰਨੀ ਆ, ਹੁਣ ਤਾਂ ਰੱਬ ਨੇ ਬਥੇਰਾ ਮੀਂਹ ਪਾਤਾ। ਉਹ ਤੂੰ ਚਾਬੀ ਫੜਾ, ਮੋਟਰ ਮੇਰੀ ਆ, ਉਹਦਾ ਚਾਬੀ ਮੈਨੂੰ ਫੜਾ, ਮੈਂ ਆਪਦੇ ਕੋਲ ਰੱਖੂੰਗਾ। ਉਹ ਤੈਂ ਆਪਦੇ ਕੋਲ ਚਾਬੀ ਕਰਨੀ ਕੀ ਹੈ, ਨਾਲੇ ਕਿਵੇਂ ਬੋਲਦਾ ਯਾਰ ਤੂੰ, ਕਿਵੇਂ ਬੋਲਦੇ ਹੁੰਦੇ ਆ, ਜਿਵੇਂ ਬੋਲਣਾ ਉਵੇਂ ਬੋਲੀ ਜਾਂਦਾ। ਮੇਰੇ ਵਾਹਨ ਦੇ ਵਿੱਚ ਮੋਟਰ ਆ ਜਿਹੜਾ ਮੈਂ ਠੇਕੇ 'ਤੇ ਲਿੱਤਾ ਹੋਇਆ, ਚਾਬੀ ਮੈਨੂੰ ਫੜਾ ਦੇ, ਗੱਲ ਖਤਮ ਆ ਬਸ। ਉਹ ਫਿਰ ਮੈਂ ਕੀ ਕਰੂੰਗਾ ਬਿਨਾਂ ਮੋਟਰ ਤੋਂ। ਉਹ ਬਾਈ ਫਿਰ ਮੈਂ ਕਿਹੜਾ ਤੇਰਾ ਠੇਕਾ ਚੱਕਿਆ ਹੋਇਆ, ਕਿਤੋਂ ਮਰਜ਼ੀ ਪਾਣੀ ਲਾ, ਆਪਦੇ ਵਾਲੇ 2 ਕਿੱਲੇ ਮੋਟਰ ਲੱਗੀ ਉੱਥੋਂ ਪਾਣੀ ਲਾ ਲਾ। ਹੱਦ ਕਰੀ ਜਾਂਦਾ ਯਾਰ ਬੰਟੂ ਤੂੰ, ਉਹ ਜ਼ਮੀਨ ਕਿਹੜੇ ਪਾਸੇ, ਆਪਣੇ ਵਾਲੀ ਇਕੱਠੇ ਵਾਲੀ ਕਿੱਥੇ ਹੈਗੀ। ਉਹ ਫਿਰ ਮੈਨੂੰ ਕਿਹੜਾ ਸੁੱਖ ਕੇ ਦਿੱਤਾ ਹੋਇਆ ਵੀ ਮੈਂ ਆਪਦੇ ਵਾਲੀ ਮੋਟਰ 'ਚ ਪਾਣੀ ਲਵਾਵਾਂ ਤੈਨੂੰ, ਮੈਨੂੰ ਚਾਬੀ ਦੇ, ਬਾਹਲੀਆਂ ਗੱਲਾਂ ਨਾ ਕਰ। ਉਹ ਯਾਰ ਚਾਬੀ ਨਹੀਂ ਐਂ ਮਿਲਦੀ ਹੈਗੀ, ਤੂੰ ਗੱਲਾਂ ਕਿਉਂ ਹੋਈਆਂ ਕਰਦਾ, ਉਲਟ ਤਾਂ ਤੂੰ ਕਰ ਰਿਹਾ ਗੱਲਾਂ। ਉਹ ਮੇਰੀ ਗੱਲ ਸੁਣ ਲੈ ਰਾਜ, ਤੈਨੂੰ ਮੇਰੇ ਬਾਰੇ ਪਤਾ ਤੇ ਮੈਨੂੰ ਤੇਰੇ ਬਾਰੇ ਪਤਾ, ਬੰਦਿਆਂ ਕੋ ਚਾਬੀ ਦੇ ਦੇ, ਨਹੀਂ ਗੱਲ ਵੱਧ ਜੂਗੀ। ਓਏ ਮੇਰੀ ਗੱਲ ਸੁਣ, ਮੈਂ ਤਾਂ ਹਜੇ ਫਿਰ ਵੀ ਦੋਸਤੀ ਸਮਝਦਾ ਸੀ, ਜੇ ਹਾਂ ਗੱਲ ਹੈ ਨਾ ਤਾਂ ਫਿਰ ਹਾਂ ਹੀ ਰੱਖ ਲੈ। ਚੱਲ ਕੋਈ ਗੱਲ ਨਹੀਂ, ਫਿਰ ਤੂੰ ਹੁਣ ਚਾਬੀ ਦਿੰਦਾ ਨਹੀਂ, ਚਾਬੀ ਨਹੀਂ ਐਂ ਮਿਲਦੀ ਹੈਗੀ। ਚੱਲ ਕੋਈ ਗੱਲ ਨਹੀਂ, ਫਿਰ ਐਡਾ ਮੈਂ ਵੀ ਉਹ ਨਹੀਂ ਹੈਗਾ, ਤੈਨੂੰ ਟਾਈਮ ਦਿੱਤਾ ਸ਼ਾਮ ਤੱਕ ਦਾ, ਜਾਂ ਤਾਂ ਚਾਬੀ ਫੜਾ ਦੀ ਮੋਟਰ ਦੀ, ਨਹੀਂ ਫਿਰ ਤੂੰ ਆਪਦਾ ਹਿਸਾਬ ਲਾ ਲਈ। ਤੂੰ ਵੀ ਮੇਰੀ ਫਿਰ ਦੋਸਤੀ ਦੇਖੀ ਹੈ, ਦੁਸ਼ਮਣੀ ਨਹੀਂ ਹਜੇ ਤੱਕ ਦੇਖੀ, ਬੰਨ ਲਾ ਟਾਈਮ ਫਿਰ। ਕੋਈ ਗੱਲ ਨਹੀਂ, ਤੈਨੂੰ ਵੀ ਅੱਜ ਪਤਾ ਲੱਗ ਜੂ ਵੀ ਜੱਟ ਦੇ ਪੁੱਤ ਦਾ ਬੈਰ ਹੁੰਦਾ ਕੀ ਹੈ। ਕੋਈ ਗੱਲ ਨਹੀਂ, ਇੱਥੇ ਮਿਲਦੇ ਅੱਧੇ ਘੰਟੇ ਨੂੰ, ਫਿਕਰ ਨਾ ਕਰ ਤੂੰ, ਤਿਆਰ ਹੋ ਕੇ ਆ ਜਾ, ਮੈਂ ਵੀ ਆਉਣਾ ਫਿਰ। ਦੱਸ ਮੇਰੇ ਕੀ ਚੂੜੀਆਂ ਪਾਈਆਂ ਹੋਈਆਂ ਪੁੱਤ, ਤੈਨੂੰ ਕੋਈ ਟੱਕਰੇ ਨਹੀਂ ਹੈਗਾ ਬਾਂਸਰੀ ਵਾਲਾ, ਤੇ ਤੈਨੂੰ ਵੀ ਪਤਾ ਲੱਗ ਹੀ ਜਾਊਗਾ। ਉਹ ਕੀ ਹੋ ਗਿਆ ਬੰਟੂ, ਬੁੜਬੁੜ ਕਰੀ ਜਾਂਦਾ, ਉਹ ਕੀ ਗੱਲ ਆ, ਉਹ ਬੋਲੀ ਗਈ ਨਾ ਤੂੰ, ਉਹ ਬੋਲੀ ਗਈ ਨਾ ਰਾਜ, ਮੇਰੇ ਨਾਲ ਪੰਗੇ ਲੈਂਦਾ, ਮੋਟਰ ਦੀ ਚਾਬੀ ਨਹੀਂ ਦਿੰਦਾ ਸੀ, ਐ ਨਹੀਂ ਪਤਾ ਵੀ ਬੰਟੂ ਧੌਣ ਲਾ ਦੂਗਾ। ਓਏ ਜੇ ਮੇਰੀ ਪਹਿਲਾਂ ਗੱਲ ਮੰਨੀ ਹੁੰਦੀ, ਆ ਦਿਨ ਆਉਂਦੀ ਨਹੀਂ ਸੀਗੇ, ਚੱਕੇ ਕਿਹੜਾ ਸੀ ਪਾੜਦੇ ਸਿਰ ਉਹਦਾ ਥਲੇ ਦਾ। ਕੋਈ ਗੱਲ ਨਹੀਂ, ਉਹਦੇ ਤਾਂ ਅੱਜ ਮੈਂ ਡੱਕਰੇ ਕਰ ਦੂੰ, ਚਾਬੀ ਨਹੀਂ ਦਿੰਦਾ ਮੋਟਰ ਦੀ, ਮੈਂ ਵੀ ਦੇਖ ਲੈਣਾ ਉਹਨੂੰ ਲਿਆਉਣਾ ਗੰਡਾਸਾ ਚੱਕ ਕੇ। ਜਾ ਜਾ, ਮੈਂ ਵੀ ਗਿਆ ਤੇਰੇ ਪਿੱਛੇ, ਆ ਮੁੰਡਾ ਤਾਂ ਬਣ ਗਿਆ ਕੰਮ। ਮੋਟਰ ਦੀ ਚਾਬੀ ਮੰਗਦਾ, ਤੈਨੂੰ ਮੈਂ ਦਿੰਦਾ ਚਾਬੀ, ਸਹੀ ਆ ਗਿਆ ਮੈਂ, ਤੈਨੂੰ ਮੈਂ ਦਿੰਦਾ ਮੋਟਰ ਦੀ ਚਾਬੀ। ਅਮਨ ਕੀ ਹੋ ਗਿਆ, ਮੇਰੀ ਕਹਾਣੀ ਦੱਸ ਕਿੱਥੇ ਹੈ? ਉਹ ਕੀ ਹੋ ਗਿਆ, ਕਰਨਾ ਕੀ ਆ? ਉਹ ਬੰਟੂ ਮਾਰਨਾ ਮੇਰੀ ਕਹਾਣੀ ਦੱਸ ਕਿੱਥੇ ਹੈ? ਉਹ ਨਹੀਂ, ਕੀ ਕਰਨਾ ਬਸ, ਨਹੀਂ ਅੰਦਰ ਬਸ, ਚੁੱਪ ਕਰ ਬਾਰੇ ਹੋ ਜਾ ਜਾ ਤੂੰ। ਹਾਏ ਰੱਬਾ, ਹੁਣ ਕੀ ਕਰਾਂ ਮੈਂ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਕਿਹਨੂੰ ਕਿਸੇ ਗਵਾਂਢੀਆਂ ਹੋਏ, ਸੱਚ ਜਿੰਦਾ ਲਾ ਜਾਂਦੀ ਆ, ਲੱਗ ਜਾਵੇ ਤੂੰ। ਮੈਂ ਮਰ ਜਾ, ਕੀ ਬਣੂਗਾ, ਮੰਦਰ ਮੰਦਰ ਵੀ ਹੈ, ਮੰਦਰ ਬਾਈ ਕਿੱਥੇ, ਖੇਤ ਵਾਗੇ ਬਣਿਆ ਤਾਂ, ਹਾਏ ਸਾਡੇ ਨਾ ਬੰਟੂ ਨੂੰ ਮਾਰ ਦੂਗਾ ਰਾਜ, ਹੁਣ ਭੇਜ ਦੇ ਮਾੜਾ ਜਿਹਾ, ਭੈਣੇ ਨੰਬਰਦਾਰ ਨੂੰ ਬੋਲ ਮਾਰ ਲਓ ਘਰੇ। ਲੱਤਾਂ ਬਾਹਾਂ ਸਮਾਰ ਕੇ ਤੋੜ ਦੇਣ ਦੇ, ਆਪਾਂ ਤਾਂ ਫੇਰ ਹੀ ਜਾਵਾਂਗੇ ਜਦੋਂ ਪੁਲਿਸ ਦਾ ਚੱਕਰ ਪੈ ਗਿਆ। ਲੈ ਨਜ਼ਾਰਾ ਤਾਂ ਹੋਣ ਆਊਗਾ, ਚੱਲ ਮੈਂ ਵੀ ਹਸਪਤਾਲ ਚੱਲਣ ਚਾਹ ਚੂ ਫੜਾਇਆ ਕਰੂੰ, ਤੂੰ ਵੀ ਹੋਰ ਹੀ ਮਾਰੀ ਜਾਂਦਾ ਹੁੰਦਾ। ਮੈਨੂੰ ਲੱਡੂ ਹੀ ਸਮਝ ਲੈ, ਤੂੰ ਹੈ ਹੀ ਲੱਡੂ।
ਬੰਟੂ ਆ ਕੀ ਕਰਤਾ ਤੂੰ ਯਾਰਾ ਹਾਂ ਤੁਸੀਂ ਬੱਟੇ ਗਏ ਭਾਈ ਆਪਾਂ ਸਾਰੇ ਕੰਮ ਇਕੱਠੇ ਕੀਤੇ ਫਿਰ ਜੇਲ੍ਹ ਵੀ ਇਕੱਠੇ ਜਾਵਾਂਗੇ ਰੁਕੋ ਓਏ ਬਾਤ ਹਾਂ ਆਪਣੀ ਜਗ੍ਹਾ ਤੋਂ ਨਾ ਲਿਆ ਗੋਲੀ ਮਾਰੂ ਮੈਂ ਨਹੀਂ ਓ ਰੁਕੋ ਰੁਕੋ ਕਿਹਨੇ ਕਿੱਥੇ ਹੈ ਕਤਲ ਇਨਸਪੈਕਟਰ ਸਾਹਿਬ ਮੈਂ ਮਾਰਿਆ ਇਹਨੂੰ ਨਹੀਂ ਜੀ ਮੈਂ ਮਾਰਿਆ ਇਹਨਾਂ ਨੂੰ ਨਹੀਂ ਇਨਸਪੈਕਟਰ ਸਾਹਿਬ ਇਹਨਾਂ ਨੂੰ ਮਾਫ ਕਰ ਦੇਣ ਤਾਂ ਗਲਤ ਕਹਿੰਦੇ ਐ ਸਾਡਾ ਘਰ ਪੜਦੇ ਸੀ ਜੀ ਦੋਵੇਂ ਜਣੇ ਓ ਭਾਈ ਘਰ ਪੜਦੇ ਸੀ ਕਤਲ ਦੋ ਦੋ ਹੋਏ ਨੇ ਚੱਕ ਮੁੰਡਾ ਪਿਸਤੌਲ ਓਏ ਗ੍ਰਿਫਤਾਰ ਕਰ ਇਹਨਾਂ ਨੂੰ ਚੱਲ ਖਾਣੇ ਇਨਸਪੈਕਟਰ ਸਾਹਿਬ ਮੈਨੂੰ ਗ੍ਰਿਫਤਾਰ ਕਰ ਲਓ ਮੈਂ ਮਾਰਿਆ ਇਹਨੂੰ ਨਹੀਂ ਨਹੀਂ ਇਨਸਪੈਕਟਰ ਸਾਹਿਬ ਮੈਨੂੰ ਗ੍ਰਿਫਤਾਰ ਕਰ ਲਓ ਓ ਬੰਟੂ ਕਿਉਂ ਯਾਰ ਤੂੰ ਘਰ ਤਾਂ ਸੰਭਾਲ ਲੇਗਾ ਨਹੀਂ ਇਨਸਪੈਕਟਰ ਸਾਹਿਬ ਮੈਂ ਮਾਰਿਆ ਇਹਨੂੰ ਭਾਈ ਤੈਨੂੰ ਮੈਂ ਕਿਹਾ ਸੀ ਨਾ ਸਾਰੇ ਕੰਮ ਇਕੱਠਿਆਂ ਨੇ ਕੀਤੇ ਸੀ ਜੇਲ੍ਹ ਵੀ ਇਕੱਠੇ ਹੀ ਜਾਵਾਂਗੇ ਚੱਲ ਇਹਦਾ ਅਦਾਲਤ ਦੱਸੂ ਕਿਹਨੇ ਮਾਰਿਆ ਦੋਨਾਂ ਨੂੰ ਚੱਲ ਜਾ ਚੱਲ ਚਲੋ ਹਾਏ ਹਾਏ ਰੱਬਾ ਓਏ ਮਾੜੇ ਕੰਮਾਂ ਦੇ ਮਾੜੇ ਨਤੀਜੇ ਓਏ ਹਾਏ ਓਏ ਨੰਬਰਦਾਰਾ ਸਾਡਾ ਘਰ ਪੱਟਦਾ ਤੈ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ ਵੀਡੀਓ ਕਿਹੋ ਜੀ ਲੱਗੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਨਾਲ ਦਿੱਤੀ ਬੈਲ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਧੰਨਵਾਦ ਦੋਸਤੋ ਸਤਿ ਸ਼੍ਰੀ ਅਕਾਲ